शौकत खाना मालिया को रिपोर्ट आ लाया ਇਹ ਉਹਨਾਂ ਨੇ ਪਹਿਲੇ ਪਰਚੀ ਦਿੱਤੀ ਸੀਗੀ ਰਿਪੋਰਟ ਦੇਵਣ ਤੋਂ ਪਹਿਲੇ ਜਦੋਂ ਉਹਨਾਂ ਨੇ ਸੈਂਪਲ ਕਲੈਕਟ ਕੀਤੇ ਸੀਗੇ ਅਤੇ ਆਹ ਰਿਪੋਰਟ ਹੈਗੀ ਅੰਮੀ ਜਾਨ ਦੀ ਸੁਮੈਰਾ ਪ੍ਰਵੀਨ ਇਹ ਰਿਪੋਰਟ 'ਤੇ ਲਿਖਿਆ ਹੋਇਆ ਸਾਰਾ ਕੁਛ ਜਿਹੜਾ ਡਾਕਟਰਾਂ ਨੇ ਚੈੱਕ ਕਰਨਾ ਹੈਗਾ ਲੇਕਿਨ ਤੁਸੀਂ ਦੁਆ ਕਰਨੀ ਹੈਗੀ ਇੱਕ ਰਿਪੋਰਟ ਉੱਥੇ ਉਹਨਾਂ ਨੇ ਕਰਨੀ ਹੈਗੀ ਇਹ ਕਹਿ ਰਹੇ ਸੀਗੇ ਕਿ ਇੱਕ ਆਂਟੀ ਨੇ ਮਸ਼ਵਰਾ ਦਿੱਤਾ ਕਿ ਉਹ ਵਿੱਚ ਨਾ ਉੱਥੋਂ ਸ਼ੌਕਤ ਖਾਨਾ ਮਾਲਿਆ ਕਰਵਾਇਆ ਜੇ ਉਹ ਫਰੀਆਂ 'ਚ ਹੀ ਕਰ ਦਿੰਦੇ ਨੇ ਉਹਦੀ ਫੀਸ ਵੀ ਲੈ ਲੈਂਦੇ ਨੇ ਕਿ ਇਹ ਉਹਨਾਂ ਨੇ ਡੇਟਾ ਕੱਢ ਕੇ ਨਾ ਬਾਇਓ ਡੇਟਾ ਪਿੱਛੋਂ ਸਾਰਾ ਅਤੇ ਫਿਰ ਉਹਨਾਂ ਨੇ ਕਰਨੀ ਹੈਗੀ ਅਗਰ ਕਿਸੇ ਕਿਉਂਕਿ ਉਸ ਰਿਪੋਰਟ ਨਾਲ ਇਹ ਪੱਕ ਹੋ ਜਾਣਾ ਹੈਗਾ ਕਿ ਅੰਮੀ ਜਾਨ ਨੂੰ ਕਿਤਨਾ ਕੈਂਸਰ ਹੈਗਾ ਇਹ ਰਿਪੋਰਟਾਂ ਆਉਂਦੀਆਂ ਨੇ ਨਾਰਮਲ ਉਹ ਉੱਥੇ ਹੁੰਦੀ ਹੈ ਮੇਨ ਰਿਪੋਰਟ ਜਿਹੜੀ ਉੱਥੇ ਸ਼ੌਕਤ ਖਾਨਾ ਵਿੱਚ ਕਰਨਗੇ ਤਕਰੀਬਨ 2-3 ਘੰਟਿਆਂ ਬਾਅਦ ਸਾਨੂੰ ਮਿਲ ਜਾਵੇਗੀ ਅਤੇ ਬਾਹਰ ਚਾਚੂ ਗੱਡੀ ਵਾਲਾ ਵੀ ਆਇਆ ਖੁਸ਼ਤਾ ਹੈਗਾ ਅਤੇ ਅਸੀਂ ਜਾਵਣ ਲੱਗੇ ਹਾਂ ਨੂਰ ਵੇਖਿਆ ਮੈਂ ਵੀ ਨਾਲ ਜਾਣਾ ਹੀ ਹੈਗਾ ਜਾਗਦੀ ਪਈ ਸੀ ਕਹਿੰਦੀ ਮੈਂ ਵੀ ਨਾਲ ਜਾਵਾਂਗੀ ਇਹਨੂੰ ਜਾਣਾ ਅਤੇ ਉਂਝ ਫਿਰ ਚੱਲਦੇ ਹਾਂ ਕਿਉਂਕਿ ਬਾਹਰ ਚਾਚੂ ਗੱਡੀ ਵਾਲਾ ਜਿਹੜਾ ਇੰਤਜ਼ਾਰ ਕਰ ਰਿਹਾ ਅਤੇ ਅੱਬੂ ਜਾਨ ਜਿਹੜੇ ਨੇਗੇ ਉਹ ਅੱਗੇ ਦੁਕਾਨ 'ਤੇ ਚਲੇ ਗਏ ਨੇ ਉਹਨਾਂ ਨੂੰ ਉੱਥੇ ਮੋਟਰਸਾਈਕਲ ਰੱਖਣਾ ਸੀਗਾ ਅੱਬੂ ਜਾਨ ਨੂੰ ਉੱਥੇ ਨਾਲ ਲਾ ਲਵਾਂਗੇ ਅਸੀਂ ਪਹਿਲ ਚੱਲਦੇ ਹਾਂ ਚਾਚੂ ਗੱਡੀ ਵਾਲਿਆਂ ਨਾਲ ਇੱਥੋਂ ਲਾਹੌਰ ਪਹੁੰਚ ਗਏ ਹੈਗੇ ਅਤੇ ਹੁਣ ਜਾ ਰਹੇ ਹਾਂ ਸ਼ੌਕਤ ਖਾਨਾ ਮਾਸ਼ਾਅੱਲਾ ਇੱਥੇ ਹਰਿਆਲੀ ਬਹੁਤ ਜ਼ਿਆਦਾ ਪਿੰਡਾਂ ਨਾਲੋਂ ਜ਼ਿਆਦਾ ਅਤੇ ਸ਼ਹਿਰ 'ਚ ਦਰਖਤ ਲੱਗੇ ਹੋਏ ਤੁਸੀਂ ਵੇਖ ਸਕਦੇ ਹੋ ਦਿਨ ਤਾਂ ਪਿੰਡਾਂ 'ਚ ਨਹੀਂ ਆਉਂਦੇ
फाइनली जी शौकत खाना पहुंच गया, लेकिन टोकन अब जान लवन जा रहे हैं कि तकरीबन मेरे हिसाब ना 150 नंबर लगेगा। हम वेखने क्योंकि रश उसके पीछे वेख्या बहुत ज़्यादा सी। टोकन जी इधरों नहीं मिले हैगा, अबू जान उन्होंने उधर भेजा है, उधरों किधरों मिलना हैगा। तो जो अम्मी जान का इलाज शुरू कर देवन कि शौकत खाना वाले, फिर अंदरों जाके इधरों इलाज करवाया करना है। हाले तक फिलहाल और उतू चैकअप करवाया करना है। और सामने देखो कि रश बने हुआ है। इन्हों सारिया तो बाद साडा नंबर आना है, अच्छ लेट हो गया ना असल से, बड़ी गलती करती है। हाँ अबू जान होना आके दस गए नेगे कि जितनी भी अवाम खोती है ना इन्हें ज्वाले तक एक बंदे नु ही टोकन मिलिया, हूँ मिलने नेगे इधरों अंदरों ही, लेकिन हूँ अल्लाह खैर करेगा की पता एंड तो इन्हें नंबर लग जाए। तो अबू जान ही सामने खोते ने वेट कर रहे हैं कि अच्छा लैना बनी हुई ने। बाकी गेट खुल गया हैगा तो सामने गार्ड जेड़ा हैगा खलो के कुछ स्पीच दे रहा, पता नहीं की कह रहा हैगा। तो अबू जान ने अम्मी जान को बुलाया, मैंने लगता है टोकन तो बगैर ही आज दवाई देन लगते हैं, आहिस्ता आहिस्ता बुला। तो टोकन जेड़े ने कुछ अज इस तरह दे रहे हैं गे, और सामने वेखो लगता है अबू जान ले लवणगे कोई 25 नंबर, की पता ले लिया होवे क्योंकि इतने नहीं नज़र आ रहे मैंने बाहर। कि अबू जान आए नेगे दस गए नेगे कह रहे नेगे कि 18 नंबर लग गया हैगा तुसीं नाश्ता कर लो, लेकिन जो इन्होंने आना हैगा उदो रल के नाश्ता करांगे एक केरी। तो मोबाइल फोन जिहड़ा मेरा है कहिंदी बैटरी भी खत्म होने वाली हैगी, हूँ जी आंटी और जाना उन्होंने चार्ज कराँगा। तो पावर बैंक जोड़ा है मेरा ख़राब हो गया है, कल पानी गिरिया सीगा तो वेखो कोई चार्ज वगैरह नहीं हो रहा, कार ला ला के थके खोता वैसे ही नहीं, पता नहीं वो पानी पैन की वजह तो बिचों कोई तारा वगैरह को कोई मसला बन गया कि बैटरी ही आँगी खराब हो गई होनी बच्चे मेरा पानी बरीक गया। कोई ना ये उदो 2500 का लिया से हूँ तकरीबन ये कह रहे हैं कि 4000 पैदा हो गया, वायरलैस चार्जिंग करता है नाल दूसरी चार्जिंग भी करता है। ये चाचू रेरा नाल गया से उदो लिया, लेकिन चलो कोई बात नहीं हूँ तो तकरीबन 3% है गई बैटरी मोबाइल की। तो बाकी हूँ उन्हें घर जाके चार्ज करा कि पता अगे ब्लाग ना बन पवे, तो अंदरों अबू जान ब्लाग बना के आवनगे थोड़ा जहाँ कोई क्लिप वो मैं उन्होंने कहा तुम उतो अंदरों बना लिया जी, डॉक्टर जोड़ा कोई दसन ना स्पीच उन्हें थोड़ी जी बना लिया जी वीडियो। बाकी जी चेकअप करवा के अम्मी जान तो अबू जान आ रहे हैं गे। बाकी जी अम्मी जान और आए ने गे नाश्ता करन, ए उन्होंने ओरलिया ने चिट बना के देती है कि कह रहे हैं गे कि तुम दिखाओगे तो परले मेन गेट वो तुम अंदर जावन देवन गे, उत्थे जा वड्डी रिपोर्ट भी कराओ तो उत्थे ही अपनी रिपोर्टा वगैरह जाके अंदरों चैक कराओ। मैं भी कहता सी पता नहीं कदों उसके अंदर जावन देवन गे, अज अंदर शौकत खानम के अंदर ही चले जाना है। बाकी अम्मी अबू सामने जा रहे हैं गे, उन्होंने कहा कि गड्डी जी है पहले इतने लगी हुई है तो इतने लगी रहती है, तो असं जाके अंदर बस लिस्ट जी जमा करानी सैंपल निकलवाने ने गे, वह निकलवा के आ जाने तो फिर अगे चलेंगे। मोबाइल जोड़ा मेरा ये तो इतने बंद होने वाला है, अंदरों अबू जान थोड़ा जाना कोई ब्लाग बनाया उनके इन अगे ला देव इस तरह के उत्तर तुम शौकत खाना में दसिया कि अज एक आंटी ने जाके मिलना है, फिर मेरा मोबाइल फोन बंद हो गया तो उस तो बाद इतने आके हम चार्जिंग किया है इन्होंने कार ही, क्योंकि रस्ते कार है तो चार्जिंग नहीं होता दसिया पावर बैंक खराब हो गया। तो शौकत खाना वाले ने टाइम देता है उन्होंने 18 तरीक का, परसों फिर आना पैना कह रहे हैं गे। जल्दी बहुत है
ਆਂਟੀ ਹੋਰੀ ਵਲੌਗ ਬਣਾਉਂਦੇ ਨੇ ਤੇ ਅਸਲ ਤੇ ਇਹਨਾਂ ਮੈਨੂੰ ਸ਼ੌਕਤ ਖਾਨਾ ਮੈਂ ਮਿਲੇ ਸੀ ਜਦੋਂ ਪਹਿਲੇ ਮੇਰੀ ਅੰਮੀ ਨੂੰ ਲੈ ਗਿਆ ਸੀ ਨਾ ਉੱਥੇ ਇਹਨਾਂ ਨਾਲ ਸਾਡੀ ਮੁਲਾਕਾਤ ਹੋਈ ਸੀਗੀ ਇਹਨਾਂ ਨੇ ਉਦੋਂ ਮੈਨੂੰ ਸਿਆਣ ਲਿਆ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰਾ ਰਾਬਤਾ ਕੀਤਾ ਸੀ ਮੋਬਾਈਲ ਫੋਨ ਤੋਂ ਦੂਸਰਾ ਜੋ ਨੰਬਰ ਤੇ ਹਾਂ ਮੈਂ ਕਾਫੀ ਅਰਸੇ ਤੋਂ ਭਾਈ ਨਵਾਜ਼ ਨਾਲ ਵੀ ਮੁਲਾਕਾਤ ਕਰਨੀ ਸੀ ਮਿਲਣਾ ਸੀ ਲੇਕਿਨ ਉਹਨਾਂ ਤੱਕ ਮੇਰੀ ਪਹੁੰਚ ਨਹੀਂ ਹੋਈ ਉਹਨਾਂ ਦਾ ਨੰਬਰ ਮੈਂ ਕਾਫੀ ਲੱਭਿਆ ਮੈਨੂੰ ਨਹੀਂ ਮਿਲਿਆ ਚਲੋ ਕੋਈ ਬਾਤ ਨਹੀਂ ਉਹਨਾਂ ਨੂੰ ਇਹ ਹੈ ਕਿ ਮੈਂ ਜਦੋਂ ਟਕਰਿਆ ਤੁਹਾਡੇ ਬਾਰੇ ਦੱਸ ਦੇਵਾਂਗਾ ਹੋ ਸਕੇ ਤਾਂ ਤੁਹਾਡੇ ਰਾਬਤਾ ਜ਼ਰੂਰ ਕਰਾਂਗੇ ਸਰ ਇਹ ਵੀ ਹਸਨ ਦਾ ਵੀ ਨੰਬਰ ਮੇਰੇ ਕੋਲ ਨਹੀਂ ਸੀ ਲੇਕਿਨ ਹਸਨ ਨੇ ਜਦੋਂ ਮੁਲਾਕਾਤ ਹੋ ਗਈ ਹਸਨ ਦੀ ਤੇ ਮੇਰੇ ਇਸ ਮਸਾਂ ਮੈਂ ਉਹਨਾਂ ਨਾਲ ਮਿਲੀ ਆ ਉਹ ਮੈਨੂੰ ਮਿਲਿਆ ਤੇ ਉੱਥੇ ਹਸਪੀਟਲ ਦੇ ਵਿੱਚ ਤੇ ਮੈਂ ਇਹਨਾਂ ਕੋਲ ਨੰਬਰ ਵੀ ਲਿਆ ਇਹਨਾਂ ਨੇ ਮੇਰੇ ਕੋਲ ਦਿਆ ਨੰਬਰ ਮੈਂ ਇਹਨਾਂ ਨੂੰ ਮਸਾਂ ਬੁਲਾਇਆ ਦਾਵਤ ਤੇ ਬੁਲਾਇਆ ਲੇਕਿਨ ਆਂਟੀ ਆਸੀ ਬੜਾ ਤਕਲਫ ਕੀਤਾ ਹੈਗਾ ਇਤਨੇ ਖਾਣੇ ਵਾਲਾ ਅਸੀਂ ਪਹਿਲੇ ਯਕੀਨ ਕਰ ਲਓ ਰਸਤੇ ਚ ਨਾ ਨੂਰ ਨੇ ਕਿਹਾ ਸੀ ਲੇਜ਼ ਵਗੈਰਾ ਲੈ ਕੇ ਨੇ ਰਜਾਨ ਆਪ ਲੋਗੋ ਨੇ ਇਹ ਨਹੀਂ ਕਹਿਣਾ ਹੈਗਾ ਕਿ ਗਰਮੀ ਵਿੱਚ ਚਾਹ ਪਿਲਾ ਦਿੱਤੀ ਮੈਂ ਪਹਿਲੇ ਪਿਲਾ ਚੁੱਕੀ ਹਾਂ ਭਾਈ ਜੀ ਦੇਖੋ ਗਲਾਸ ਪੜੇ ਇਧਰ ਬੋਤਲ ਵਗੈਰਾ ਪਹਿਲੇ ਪੀਤੀ ਹੈਗੀ ਪਹਿਲੇ ਠੰਡਾ ਪਿਲਾ ਚੁੱਕੀ ਹਾਂ ਤੇ ਹਲੇ ਖਾਣਾ ਵਗੈਰਾ ਇਹਨਾਂ ਦਾ ਮੈਂ ਬਣਾਇਆ ਰਾਈਸ ਬਣਾਏ ਨੇ ਚਾਵਲ ਬਣਾ ਲੈਣੇ ਤੇ ਸਾਲਾਂ ਬਣਾਣਾ ਹਾਂਜੀ ਤੇ ਮਸਲ ਖਾਣਾ ਵਗੈਰਾ ਲਗਾਏਗੇ ਫਿਰ ਮਿਲਾਂਗੇ खाने नहीं बनाने नेंगे बस एक दो बना दे जे इन्हां ने तो पूरे मैं कहना पिंड दे खाने बनाते नेंगे पूरा पिंड साडा होवे तो ही खा लवे राज किस्मत हैगी भाई बेटा तुहाडी किस्मत ते तुसी आना सी ए तुहाडा रिज़क तुहाडी किस्मत च हैगा सी नहीं आंटी इतने तो खाने नहीं ना बनाने चाहिए ਅਬੂ ਉਹਦਾ ਚਾਚੂ ਨੂੰ ਫੜ ਲੈ ਪਹਿਲੇ ਤੰਦਰੁਸਤੀ ਦੇਵੇ ਸੇ ਸਾਡੀ ਆਪੀ ਤੇ ਵੀ ਵਾਹ ਕਰੋ ਕੱਲਾ ਪਾਕ ਗਿਰੇ ਨਾ ਮੈਂ ਤੰਦਰੁਸਤੀ ਦੇਵੇ ਤੇ ਮੈਂ ਵੈਸੇ ਤਾਂ ਸਪੈਸ਼ਲ ਨੇ ਮਿਲਣ ਵਾਸਤੇ ਆਵਾਂਗਾ ਮੇਰੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਜੀ ਜੀ ਤੇ ਅੱਲਾ ਮੈਂ ਤੁਹਾਨੂੰ ਸ਼ੇਰ ਦੀ ਆਪੀ ਦੇ ਤੰਦਰੁਸਤੀ ਦੇਵੇ ਤੁਹਾਨੂੰ ਸਿਆ ਦੇਵੇ ਤੇ ਸਪੈਸ਼ਲ ਮਿਲਣ ਵਾਸਤੇ ਆਪਣੇ ਬਣਾ ਪਾਏ ਹੋਇਆ ਕਰਾਂਗੇ ਹਾਲੇ ਤੱਕ ਬੜੀਆਂ ਆਂਟੀਆਂ ਨੇ ਕਿਹਾ ਸੀ ਯਕੀਨ ਕਰ ਕਿਸਮਤ ਵਾਲੇ ਜੀ ਤੁਹਾਡੇ ਲਈ ਅਸੀਂ ਆ ਗਏ ਹਾਲੇ ਤੱਕ ਬੜੀਆਂ ਆਂਟੀਆਂ ਨੇ ਮੈਨੂੰ ਕਿਹਾ ਹੋਇਆ ਹੈਗਾ ਕਿ ਤੁਸੀਂ ਜ਼ਰੂਰ ਆਣਾ ਤਿੰਨ ਭਾਈ ਨੇ ਮਾਸ਼ਾਅੱਲਾ ਮੈਂ ਉਹਨਾਂ ਤਿੰਨਾਂ ਭਾਈਆਂ ਚ ਮੈਂ ਤੁਹਾਨੂੰ ਵੀ ਸ਼ਾਮਿਲ ਕੀਤਾ ਤੁਸੀਂ ਮੇਰੇ ਭਾਈ ਦੇ ਨਹੀਂ ਤੇ ਮੈਂ ਰਾਤ ਨੂੰ ਮਾਫ਼ੀ ਮੰਗੀ ਚਾਚੂ ਜਾਨ ਕੋ ਦੁਬਾਰਾ ਮੰਗਣਾ ਚਾਚੂ ਜਾਨ ਸੀ ਘਰ ਵਾਪਸ ਆਓ ਮੈਂ ਤਾਂ ਰਾਤ ਨੂੰ ਕਿਹਾ ਸੀਗਾ ਮੈਂ ਉਹਨਾਂ ਸਾਹਮਣੇ ਜਾਵਣ ਰਾਤ ਨੂੰ ਪਹੁੰਚਣਾ ਤਕਰੀਬਨ ਢਾਈ ਵਜ ਗਏ ਨੇ ਇੱਥੇ ਤੇ ਜਿਹੜੀਆਂ ਆਂਟੀਆਂ ਨੇ ਹੁਣ ਮਿਲਣਾ ਹੈ ਨਾ ਅਸੀਂ ਤਕਰੀਬਨ ਸੋਚਿਆ ਹੈਗਾ 18 ਤਰੀਕ ਨੂੰ ਆਵਾਂ ਕੀ ਪਤਾ ਥੋੜਾ ਜਿਹਾ ਲੇਟ ਹੋ ਜਾਏ ਆਂਟੀ ਹੁਣ ਫਿਰ ਦੂਸਰੀਆਂ ਆਂਟੀ ਨਾਰਾਜ਼ ਹੋਣਗੀਆਂ 18 ਤਰੀਕ ਨੂੰ ਉਧਰ ਹੋ ਗਏ ਚਲੋ ਠੀਕ ਹੈ ਹੁਣ ਫਿਰ ਖਾਣਾ ਖਾਂਦੇ ਹਾਂਗੇ ਅਲਹਮਦੁਲਿਲਾ ਖਾਣਾ ਜੀ ਖਾ ਲਿਆ ਹੈਗਾ ਤੇ ਹੁਣ ਅਸੀਂ ਜਾਵਣ ਲੱਗੇ ਹਾਂ ਘਰ ਵਾਪਸ ਤੇ ਆਂਟੀ ਜਿਹੜੀ ਆਂਟੀ ਕਹਿ ਰਹੀ ਅਸੀਂ ਇੱਥੇ ਰਹਿ ਜਾ ਹਾਂਜੀ ਆਂਟੀ ਕਹਿ ਰਹੀ ਅਸੀਂ ਇੱਥੇ ਰਹਿ ਜਾਓ ਸੁਬਾਹ ਚੱਲੇ ਜਾਇਆ ਜੇ ਲੇਕਿਨ ਅਬੂ ਜਾਨ ਜਿਹੜੇ ਨੇਗੇ ਇਹਨਾਂ ਨੂੰ ਪਿੱਛੋਂ ਦੁਕਾਨ ਦੀ ਬੜੀ ਟੈਨਸ਼ਨ ਹੈਗੀ ਕਿਉਂਕਿ ਚਾਚੂ ਅਫਤਾਬ ਹੈਗਾ ਜਾ ਕੇ ਇਹਨਾਂ ਨੇ ਸਾਰਾ ਕੰਮ ਸੰਭਾਲਣਾ ਹੈਗਾ ਤੇ ਹੁਣ ਫਿਰ ਚੱਲੀਏ ਅਬੂ ਜਾਨ ਆ ਜਾਓ ਉੱਠੋ ਚਾਚੂ ਡਰਾਈਵਰ ਆਂਟੀ ਪਿੱਛੇ ਜਲਦੀ ਨਾ ਆਉਂਦੀ ਰਹਿ ਜਾਣਾ ਸੀਗਾ ਲੇਕਿਨ ਫਿਰ ਅੱਪੂ ਜਾਣ ਪਰੇਸ਼ਾਨੀ ਬਣਦੀ ਆ ਜਾਓ ਮੇਰੇ ਕੋਲ
ਤੇ ਚਾਚੂ ਗੱਡੀ ਵਾਲਾ ਜਿਹੜਾ ਹੈਗਾ ਸਾਡਾ ਬਾਹਰ ਖਲੋ ਕੇ ਇੰਤਜ਼ਾਰ ਕਰ ਰਿਹਾ ਹੁਣ ਚਲੋ ਕਹਿੰਦੇ ਨੇ ਯਾਰ ਜਲਦੀ ਚੱਲੀਏ ਕਿਉਂਕਿ ਰਾਤ ਹੋ ਜਾਣੀ ਹੈਗੀ ਵਾਪਸ ਜਾਂਦੇ ਜਾਂਦੇ ਆਪਾਂ ਗੱਡੀ ਚਾਚੂ ਕਾਰ ਵਾਲੇ ਨੇ ਇੱਥੇ ਰੋਕੀ ਹੋਈ ਸੀਗੀ ਅਤੇ ਆਂਟੀ ਹੋਰਾਂ ਦਾ ਘਰ ਤਕਰੀਬਨ ਉਹ ਉਸ ਗਲੀ ਦੇ ਵਿੱਚ ਸੀਗਾ ਕਿਉਂਕਿ ਅੱਗੇ ਗਲੀ 'ਚ ਨਹੀਂ ਗੱਡੀ ਜਾ ਸਕਦੀ ਸੀ ਇਹਨਾਂ ਨੇ ਕਿਹਾ ਫਿਰ ਇੱਥੇ ਰੋਕਣਾ ਇੱਥੇ ਹੀ ਮੇਨ ਰੋਡ 'ਤੇ ਅਸੀਂ ਆ ਗਏ ਹਾਂਗੇ ਅਤੇ ਜਿਹੜੀ ਸਪੀਡ 'ਚ ਅਸੀਂ ਜਾ ਰਹੇ ਹਾਂ ਇਨਸ਼ਾਅੱਲਾ ਤਾਲਾ 5 ਵਜੇ ਨਾਲ ਅਸੀਂ ਗਾਰ ਹੋਵਾਂਗੇ ਇੱਥੇ ਵਾਪਸ ਜੀ ਅਸੀਂ ਪੱਤੋ ਕੀ ਆ ਗਿਆ ਹਾਂਗੇ ਯਕੀਨ ਕਰ ਜੋ ਇੱਥੋਂ ਜਿਸ ਤਰ੍ਹਾਂ ਦਾ ਮਰਜ਼ੀ ਪੌਦਾ ਲੈਣਾ ਉਵੇਂ ਮਿਲ ਜਾਂਦਾ ਆਹ ਵੇਖੋ ਮਾਸ਼ਾ ਅੱਬੂ ਜਾਨ ਨੂੰ ਪਸੰਦ ਆ ਗਏ ਨੇ ਫੁੱਲ ਇਹਨਾਂ ਨੇ ਵੇਖੇ ਨਾ ਰੰਗ ਬਿਰੰਗੇ ਅਤੇ ਕਹਿੰਦੇ ਰੁੱਕ ਜਾ ਰੁੱਕ ਜਾ ਰੁੱਕ ਜਾ ਆਹ ਜਿਹੋ ਜਿਹੇ ਪਏ ਨੇ ਉਹ ਜਿਹੇ ਫੁੱਲ ਜਿਹੜੇ ਨਾ ਅਸੀਂ ਲੈਣੇ ਹਾਂ ਚਲ ਇੰਨੇ ਪਿਆਰੇ ਨਹੀਂ ਸੀਗੇ ਜਿੰਨੇ ਆਹ ਪਿਆਰੇ ਨੇਗੇ ਮਾਸ਼ਾ ਅੱਲਾਹ ਵੇਖੋ ਅਸਲ 'ਤੇ ਨਾ ਮੌਸਮ ਹੈਗਾ ਅਤੇ ਬਹੁਤ ਹੀ ਨਾ ਪਿਆਰੇ ਪਿਆਰੇ ਲੱਗੇ ਹੋਏ ਨੇਗੇ ਪਿੱਛੇ ਬਹੁਤ ਪਿਆਰੇ ਪਿਆਰੇ ਫੁੱਲ ਪਏ ਨੇ ਜ਼ਬਰਦਸਤ ਕਿੰਨੇ ਪਿਆਰੇ ਪਿਆਰੇ ਨੇਗੇ ਇਹਨਾਂ 'ਚ ਅੱਬੂ ਜਾਨ ਨੂੰ ਪਸੰਦ ਆਏ ਨੇਗੇ ਅਸਲ 'ਤੇ ਮੈਂ ਤਾਂ ਕਹਿੰਦਾ ਅੱਬੂ ਜਾਨ ਨੂੰ ਕਿ ਇਹੋ ਜਿਹੇ ਲਓ ਕਿੰਨੇ ਪਿਆਰਾ ਆਹ ਕਲਰ ਹੈਗਾ ਬਾਕੀ ਹੁਣ ਵੇਖਦੇ ਹਾਂ ਕਿਹੜੇ ਕਿਹੜੇ ਲੈਂਦੇ ਨੇ ਅੱਬੂ ਜਾਨ ਅਸਲ 'ਤੇ ਇੱਕ ਤਾਂ ਗਾਰੇ 'ਚ ਰੱਖਣ ਦੀ ਜਗ੍ਹਾ ਨਹੀਂ ਹੈਗੀ ਲੇਕਿਨ ਅੱਬੂ ਜਾਨ ਨੂੰ ਪਸੰਦ ਆ ਜਾਵੇ ਜਿਹੜੀ ਚੀਜ਼ ਉਹ ਤਾਂ ਉਹਨਾਂ ਨੇ ਫਿਰ ਲੈਣੀ ਹੁੰਦੀ ਆ ਨਾ ਤੂੰ ਹਟ ਕੇ ਵੀ ਅੱਬੂ ਜਾਨ ਨੇ ਕੋਈ ਚੀਜ਼ ਪਸੰਦ ਕਰ ਲਈ ਹੈ ਇਹ ਅੱਬੂ ਜਾਨ ਕੀ ਚੀਜ਼ ਲੈਣ ਲੱਗਿਆ ਹੈ ਇਹਦੇ ਕੀ ਫੁੱਲ ਲੱਗਣਗੇ ਅੱਛਾ ਅੱਛਾ ਜਿਹੜੇ ਉਹ ਸ਼ਾਇਦ ਛੱਲੀ ਜੀ ਵਾਕੂ ਹੁੰਦੇ ਨੇ ਗਿਆ ਰਾਈਟ ਬਾਕੀ ਪਨੀਰੀਆਂ ਵਗੈਰਾ ਵਾਸਤੇ ਛਾਪਰ ਉਹਨਾਂ ਨੇ ਬਣਾ ਕੇ ਰੱਖੇ ਹੋਏ ਨੇਗੇ ਅਤੇ ਉੱਥੋਂ ਬਾਹਰੋਂ ਵੀ ਲੈਂਦੇ ਹਾਂਗੇ ਪਹਿਲੇ ਅੰਦਰੋਂ ਅੱਬੂ ਜਾਨ ਪਸੰਦ ਕਰ ਰਹੇ ਨੇਗੇ ਇਹਨਾਂ 'ਤੇ ਜਿਸ ਤਰ੍ਹਾਂ ਸ਼ਹਿਦ ਦਾ ਗੁੱਛਾ ਹੁੰਦਾ ਹੈਗਾ ਉਸ ਤਰ੍ਹਾਂ ਲੱਗਦਾ ਹੈਗਾ ਰੱਤਾ ਗੁੱਛਾ ਜਿਹਾ ਉਵੇਂ ਸੇਮ ਹੀ ਇੱਧਰ ਜੀ ਬੈਕ ਸਾਈਡ ਜਿਹੜੀ ਹੈਗੀ ਦੇਖੋ ਕਿੰਨੀ ਪਿਆਰੀ ਹੈਗੀ ਤੋੜਤੀ ਬੈਕ ਸਾਈਡ 'ਤੇ ਨਾ ਹਰਿਆਲੀ ਹਰਿਆਲੀ ਆ ਇਹ ਕਾਹਵੇ ਦੇ ਸੀਗੇ ਅੱਬੂ ਨੇ ਕਿਹਾ ਇਹ ਵੀ ਮੈਂ ਲੈ ਜਾਣੀ ਕਿਉਂਕਿ ਕਾਹਵਾ ਤਾਂ ਬੜੀ ਸ਼ੌਂਕ ਨਾਲ ਪੀਂਦੇ ਨੇਗੇ ਹਾਂ ਇਹ ਕਹਿ ਰਹੇ ਨੇਗੇ ਕਿ ਪਹਿਲੇ ਨਾ ਆਪਾਂ ਇੱਧਰੋਂ ਕੋਈ ਪਸੰਦ ਕਰ ਲਈ ਅਮਰੂਦਾਂ ਵਗੈਰਾ ਦੇ ਵੀ ਨੇਗੇ ਅੱਗੇ ਵੱਡੇ ਵੱਡੇ ਵੀ ਇੱਥੇ ਨੇਗੇ ਦੰਦ ਖਾਨਾ ਆ ਗਿਆ ਅਤੇ ਫਿਰ ਆਪਾਂ ਉੱਥੋਂ ਵਿੱਚ ਜਿਹੜੇ ਨੇ ਫੁੱਲ ਵੀ ਚੱਕ ਕੇ ਰੱਖ ਲਵਾਂ ਅਸਲ 'ਤੇ ਅਸੀਂ ਰੁਕੇ ਸੀਗੇ ਫੁੱਲ ਲਵਣ ਵਾਸਤੇ ਫਿਰ ਅੱਬੂ ਜਾਨ ਨੇ ਕਾਹ ਪਸੰਦ ਕੀਤਾ ਹੈਗਾ ਆਹ ਕਾਹਵੇ ਦੀ ਹੋ ਗਈ ਅਤੇ ਆਹ ਫੁੱਲ ਵੀ ਪਸੰਦ ਕਰ ਲਿਆ ਹੈਗਾ ਇੱਕ ਆਹ ਅਤੇ ਇੱਕ ਜੋ ਵਾਈਟ ਅਤੇ ਬਿਲੂ ਪਿਆ ਸੀਗਾ ਉਹ ਬਹੁਤ ਹੀ ਖੂਬਸੂਰਤ ਹੈਗਾ ਯਕੀਨ ਆਹ ਦੇਖੋ ਬਾਕੀ ਦੇ ਸਾਰੇ ਖੂਬਸੂਰਤ ਨੇਗੇ ਮੈਨੂੰ ਤਾਂ ਲੱਗਦਾ ਆਹ ਜ਼ਿਆਦਾ ਗਰੋਥ ਕਰੇਗਾ ਇਸ ਨੂੰ ਬਿਹਤਰ ਹੈਗਾ ਕਿ ਆਹ ਲੈ ਲਵਾਂ ਕਲਰ ਇਹੀ ਹੈਗਾ ਦੇਖੋ ਲੇਕਿਨ ਇਹ ਗਰੋਥ ਬਹੁਤ ਜ਼ਿਆਦਾ ਕਰੇਗਾ ਟੋਡੀਆਂ ਵਗੈਰਾ ਉੱਤੇ ਲੱਗੀਆਂ ਹੋਈਆਂ ਨੇ ਉੱਗ ਰਿਹਾ ਹੈਗਾ ਬਾਕੀ ਮਾਸ਼ਾਅੱਲਾ ਫੁੱਲ ਬਹੁਤ ਹੀ ਪਿਆਰੇ ਲੱਗੇ ਹੋਏ ਨੇ ਸਾਰੇ ਅਤੇ ਆਹ ਦੇਖੋ ਜੀ ਛੋਟੇ ਛੋਟੇ ਫੁੱਲ ਕਿੰਨੇ ਪਿਆਰੇ ਨੇਗੇ ਇਹਨਾਂ 'ਚ ਇੱਕ ਜਿਹੜੀ ਵਾਲ ਲੈਣਾ ਲੈ ਜਾਂਦੇ ਆ ਆਹ ਹੋਰ ਕਲਰ ਹੈ ਛੋਟੇ ਛੋਟੇ ਨੇਗੇ ਅਤੇ ਆਹ ਹੋਰ ਕਲਰ ਹੈਗਾ ਇੱਧਰ ਇਹਨਾਂ ਦੀ ਛੋਟੀ ਪਨੀਰੀ ਪਈ ਹੈਗੀ ਇੱਥੋਂ ਅੱਬੂ ਜੀ ਇੱਕ ਲਵੋ ਨਾ ਇੱਥੇ ਚੱਕੋ ਨਾ ਥੱਲੇ ਜ਼ਮੀਨ 'ਚ ਨੇ ਉੱਧਰੋਂ ਫਿਰ ਲਵੋ ਇਹਦੇ ਨਾਲ ਦੇ ਅਸਲ 'ਤੇ ਇਹੋ ਜਿਹੇ ਕਲਰ 'ਚ ਲਵੋ ਚਲੋ ਆ ਜਾਓ ਅੰਦਰ ਜਾ ਕੇ ਚੈੱਕ ਕਰਨ ਆਹ ਅੱਬੂ ਜਾਨ ਅਮਰੂਦ ਵਗੈਰਾ ਵੇਖਦੇ ਫਿਰਦੇ ਸੀ ਵੱਡੇ ਵੱਡੇ ਇੱਧਰ ਨੇ ਉਹ ਅਮਰੂਦ ਲੱਗੇ ਹੋਇਆ ਹੈਗਾ ਜਿਹਦੇ 'ਤੇ ਅਮਰੂਦ ਲੱਗੇ ਹੋਏ ਨੇ ਆਹ ਵੇਖੋ ਉੱਤੇ ਡੋਡੀਆਂ ਵਗੈਰਾ ਵੀ ਲੱਗ ਰਹੀਆਂ ਨੇਗੀਆਂ ਅਤੇ ਵੈਸੇ ਹੀ ਉੱਤੇ ਅਮਰੂਦ ਲੱਗੇ ਹੋਏ ਨੇ ਆਹ ਥਰਡੀ ਸਾਈਡ 'ਤੇ ਵੇਖੋ ਵੱਡੇ ਵੱਡੇ ਆਹ ਵੇਖੋ ਥੱਲੇ ਮੁੱਢਾਂ ਹੀ ਲੱਗੇ ਹੋਏ ਨੇ ਆਹ ਵੇਖੋ ਇੱਧਰ ਵੀ ਲੱਗੇ ਹੋਏ ਨੇ ਬਾਕੀ ਹੁਣ ਇੱਕ ਵਾਰੀ ਸਾਰੀ ਖਰੀਦ ਕਰ ਲਈਏ ਹਾਂਜੀ ਕੋਈ ਨਹੀਂ ਅਸੀਂ ਲਓ ਨਹੀਂ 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 ਉੱਧਰੋਂ ਅੱਬੂ ਜਾਨ ਪਸੰਦ ਕਰ ਰਹੇ ਨੇਗੇ ਇੱਕ ਤਾਂ ਉਹਨਾਂ ਨੇ ਕਾਹਵਾ ਜਿਹਾ ਲੈ ਲਿਆ ਹੈਗਾ ਕਹਿ ਰਹੇ ਸੀ ਅਤੇ ਆਹ ਇੱਧਰ ਵੇਖੋ ਆਹ ਇੱਕ ਉਹਨਾਂ ਨੇ ਲਿਆ ਆਹ ਕੜ ਕੇ ਸਾਈਡ 'ਤੇ ਕੀਤਾ ਬਾਕੀ ਆਹ ਇਹੋ ਜਿਹੇ ਫੁੱਲ ਲੈਣ ਲੱਗੇ ਆ ਇੱਥੋਂ ਤੋਂ ਬਾਹਰੋਂ ਇੱਕ ਦੋ ਪਸੰਦ ਕੀਤੇ ਨੇ ਉਹ ਚੱਕਣੇ ਹੈਂ ਉਹ ਨਾ ਉੱਥੇ ਵਿੱਚ ਪੈਣੇ ਵਾਈਟ ਅਤੇ ਬਿਲੂ ਉਹ ਆਪਾਂ ਚੱਕਣੇ ਬਸ
ਇੱਧਰ ਵੀ ਪਏ ਹੋਏ ਨੇ ਚੋਰ ਤਾਂ ਫੁੱਲ ਹੀ ਫੁੱਲ ਲੰਮੀ ਵੈਨ ਉਹ ਜਿਸ ਤਰ੍ਹਾਂ ਸਾਹਮਣੇ ਵਾਈਟ ਅਤੇ ਬਿਲੂ ਪਏ ਨੇ ਯਾਰ ਹਾਂ ਸਾਹਮਣੇ ਇਹੋ ਜਿਹੇ ਇੱਧਰ ਨੇ ਜੀ ਫੌਜ ਲਗਨ ਇੱਧਰ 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 ਹਾਂ ਦੇਖੋ ਇੱਧਰ ਇੱਧਰ ਆ ਬਹੁਤ ਪਿਆਰਾ ਕਲਰ ਹੈਗਾ ਉਹ ਵਿੱਚ ਜ਼ਿਆਦਾ ਹੁੰਦਾ ਹੈ ਨਾ ਬਿਲੂ ਕਿਵੇਂ ਜ਼ਿਆਦਾ ਹੈਗਾ ਲੇਕਿਨ ਚੱਲ ਮੈਂ ਉਧਰੋਂ ਲੈਣਾ ਅਤੇ ਇੱਕ ਆਹ ਆਪਾਂ ਲੈਣਾ ਜ਼ਰੂਰ ਲੈਣਾ ਹੈਗਾ ਮੈਨੂੰ ਬੜਾ ਪਸੰਦ ਹੈ ਮੰਮੀ ਜਾਣ ਕਹਿ ਰਹੀ ਹੈਗੀ ਆਹ ਜਿਹੜੇ ਸਾਹਮਣੇ ਨੇ ਗੇ ਹਾਲ ਕਿਉਂਕਿ ਇਹ ਵੀ ਬਹੁਤ ਪਿਆਰੇ ਲੱਗ ਰਹੇ ਨੇ ਬਿਲੂ ਜ਼ਿਆਦਾ ਹੈਗਾ ਇੱਕ ਤਾਂ ਇਹਨਾਂ ਨੇ ਰੋਕ ਲਿਆ ਓਕੇ ਆ ਲਈ ਨਾ ਹਾਂ ਇਹ ਇੱਕੇ ਕਲਰ ਦੇ ਨੇ ਗੇ ਇਹ ਮੰਮੀ ਜਾਣ ਕਹਿ ਰਹੀ ਹੈ ਮਾਸ਼ਾਅੱਲਾ ਦੇਖੋ ਕਿੰਨੇ ਪਿਆਰੇ ਬਾਕੀ ਚੱਕ ਕੇ ਲੈ ਜਾਂਦਾ ਉਹਦਾ ਬਾਕੀ ਇੱਧਰ ਆ ਕੁਛ ਫੁੱਲ ਵਗੈਰਾ ਖਰੀਦ ਲੈਣੇ ਗੇ ਆਹ ਕੁਛ ਲੈਣੇ ਗੇ ਕੁਛ ਆਹ ਲੈਣੇ ਆਹ ਨਿਕਲਿਆ ਪਿਆ ਆਹ ਅਤੇ ਹਾਲੇ ਤੱਕ ਅੰਮੀ ਚੱਪੂ ਉਹ ਸਾਹਮਣੇ ਵੇਖੋ ਉਧਰੋਂ ਹੀ ਲੈਂਦੇ ਫਿਰਦੇ ਨੇ ਗੇ ਅਸਲ 'ਤੇ ਮੈਨੂੰ ਲੱਗਦਾ ਅੰਮੀ ਜਾਨ ਲੈ ਕੇ ਆਈਏ ਕਿਉਂਕਿ ਨਾ ਇਹ ਅੰਮੀ ਜਾਨ ਨੂੰ ਬਹੁਤ ਹੀ ਪਸੰਦ ਨੇ ਗੇ ਫੇਵਰੇਟ ਅੰਮੀ ਜਾਨ ਦੇ ਫੇਵਰੇਟ ਨੇ ਗੇ ਕਟਵਾ ਲਏ ਅੱਛਾ ਅੰਮੀ ਜਾਨ ਨੇ ਕਟਵਾ ਵੀ ਲੈਣੇ ਹੈ ਇਹ ਬਹੁਤ ਪਿਆਰੇ ਆਉਂਦੇ ਨੇ ਗਵਾ ਕੇ ਪਨੀਰੀ ਜੀ ਹੈਗੀ ਉੱਗਣਗੇ ਬੜੇ ਵੱਡੇ ਵੱਡੇ ਆਉਂਦੇ ਨੇ ਬਾਕੀ ਜੀ ਅੱਜ ਫਿਰ ਪਿਛਲੀ ਵਾਰੀ ਦੀ ਤਰ੍ਹਾਂ ਪੂਰਾ ਬਾਗ ਹੀ ਇੱਕ ਤਰ੍ਹਾਂ ਦਾ ਖਰੀਦ ਲਿਆ ਹੈਗਾ ਜਿਵੇਂ ਪਿਛਲੀ ਵਾਰੀ ਆਏ ਸੀ ਅਸਲ 'ਤੇ ਇੱਥੇ ਅੱਬੂ ਜਾਨ ਜਿਹੜਾ ਬੰਦਾ ਆ ਜਾਵੇ ਫਸ ਜਾਂਦਾ ਦਿਲ ਕਰਦਾ ਇਹ ਚੀਜ਼ ਲੈ ਲਵੇ ਆ ਲੈ ਲਵੇ ਅਸਲ 'ਤੇ ਘਰਾਂ 'ਚ ਪੌਦੇ ਤਾਂ ਲਾਉਣੇ ਚਾਹੀਦੇ ਨੇ ਲੇਕਿਨ ਅਸੀਂ ਹੱਦ ਤੋਂ ਜ਼ਿਆਦਾ ਲਾ ਲੈਂਦੇ ਹਾਂ ਹਾਲੇ ਤੱਕ ਅੱਜ ਆ ਕੇ ਨਾ ਇਹਨਾਂ ਦਾ ਕੋਈ ਨਾ ਕੋਈ ਮੈਂ ਜੰਗਲ ਬਣਿਆ ਹੋਵੇ ਵਾਕਈ ਹੁਣ ਸਾਰਿਆਂ ਦਾ ਕੋਈ ਨਾ ਕੋਈ ਹੱਲ ਕਰਨੇ ਆ ਕਿਉਂਕਿ ਇੱਧਰ ਵੇਖੋ ਇੱਕ ਹੋਰ ਚੀਜ਼ ਲਈ ਆ ਚਮੇਲੀ ਦਾ ਪੌਦਾ ਹੈਗਾ ਮਾਸ਼ਾਅੱਲਾ ਇਹ ਵੀ 100 ਰੁਪਏ ਦਾ ਮਿਲਿਆ ਹੈਗਾ ਇਹ ਹੈ ਕਿ ਤੂੰ ਸਸਤੇ ਮਿਲ ਜਾਂਦੇ ਨੇ ਉਹ ਜੇ ਵੱਡੇ ਫੁੱਲ ਨੇਗੇ 200-200 ਰੁਪਏ ਦਾ ਮਿਲਿਆ ਚਮੇਲੀ ਹੋ ਗਈ ਆਹ ਹੋ ਗਏ 100-100 ਰੁਪਏ ਦੇ ਮਿਲੇ ਜਿਹੜਾ ਬੰਦਾ ਇੱਥੇ ਪੱਤੋਗੀ 'ਚ ਆਉਂਦਾ ਹੈ ਨਾ ਯਕੀਨ ਕਰ ਜੋ ਤਕਰੀਬਨ 10-15 ਪੌਦੇ ਤਾਂ ਲੈਣੇ ਉਹਨੇ ਪੱਕੇ ਹੋ ਗਏ ਨਾ ਕਿਉਂਕਿ ਖੂਬਸੂਰਤੀ ਬੜੀ ਹੈਗੀ ਤੁਸੀਂ ਵੇਖੋ ਅਤੇ ਪੌਦੇ ਹੀ ਬੜੇ ਜ਼ਬਰਦਸਤ ਹੁੰਦੇ ਨੇ ਤੋੜ ਤੱਕ ਐਵੇਂ ਨਾ ਨਰਸਰੀਆਂ ਦੀ ਲੈਣਾ ਹੀ ਲੈਣਾ ਨੇ ਬੈਕ ਸਾਈਡ 'ਤੇ ਰੇਲਵੇ ਲਾਈਨ ਆ ਅੱਗੋਂ ਨਰਸਰੀਆਂ ਦੀ ਲਾਈਨ ਆ ਦੇਖੋ ਤੋੜਤੀ ਗਮਲੇ ਪਏ ਨੇ ਕੋਈ ਨਾ ਇੱਕ ਵਾਰੀ ਪਾਰਕ ਬਣ ਲਵੇ ਯਕੀਨ ਕਰ ਜੋ ਸਾਨੂੰ ਰਿਕਸ਼ਾ ਭਰ ਕੇ ਲੈ ਜਾਣਾ ਪਿਆ ਅਸੀਂ ਭਰ ਕੇ ਇੱਥੋਂ ਲੈ ਜਾਵਾਂਗੇ ਅੱਛੇ ਅੱਛੇ ਪੌਦੇ ਲਾਵਾਂਗੇ ਇਨਸ਼ਾਅੱਲਾ ਜਿਸ ਤਰ੍ਹਾਂ ਅਸਲ 'ਤੇ ਅੱਜ ਆਪਾਂ ਬਾਉਂਡ ਲੈ ਜਾਣਾ ਸੀਗਾ ਉਹ ਆਪਾਂ ਹੁਣ ਨਹੀਂ ਲੈ ਜਾ ਆਪਾਂ ਨੇ ਡਿੱਗੀ ਤਾਂ ਆਪਾਂ ਇਹ ਰੱਖ ਲੈਣੀ ਸੁਬਹਾ ਨਹੀਂ ਉਹ ਕੋਸ਼ਿਸ਼ ਕਰਾਂਗੇ ਕਿ ਉਹਨਾਂ ਲਈ ਫੋਨ ਕਰਕੇ ਮੰਗਵਾ ਲਈ ਅੱਬੂ ਜਾਨ ਤੁਹਾਡਾ ਕਾਰਡ ਹੈ ਨਹੀਂ ਉਹਨਾਂ ਦਾ ਚਲੋ ਉਹਨਾਂ ਲਈ ਫਿਰ ਕਾਲ ਕਰਕੇ ਉਹਨਾਂ ਕੋਲ ਮੰਗਵਾ ਲਵਾਂਗੇ ਉਹਨੂੰ ਕਹਾਂਗੇ ਟਹਿਲਾਂ ਭਿਜਵਾ ਦਿਓ ਪਹਿਲੇ ਵਾਲੇ ਐਡਰੈਸ ਚਲੋ ਠੀਕ ਹੈ ਵਾਪਸ ਹੀ ਅਸੀਂ ਆਪਣੇ ਇਲਾਕੇ 'ਚ ਆ ਗਏ ਹੈਗੇ ਤਕਰੀਬਨ 200 ਕਿਲੋਮੀਟਰ ਸਫ਼ਰ ਕਰ ਰਿਹਾ ਹੈਗਾ ਅਤੇ ਅੱਗੇ ਸਾਡੇ ਘਰ ਦਾ ਇਸ ਤੋਂ ਅੱਗੇ ਸਫ਼ਰ ਹੈਗਾ ਤਕਰੀਬਨ 20-25 ਕਿਲੋਮੀਟਰ ਕਰ ਲਓ ਅਤੇ ਉਹ ਬਸ ਆਸਾਨੀ ਨਾਲ ਤੈਅ ਹੋ ਜਾਵੇ ਕਿਉਂਕਿ 200 ਕਿਲੋਮੀਟਰ ਸਫ਼ਰ ਤੈਅ ਕਰ ਲੈਣ ਤਾਂ ਅੱਗੇ ਕੋਈ ਨਹੀਂ ਅਤੇ ਤਕਰੀਬਨ 6 ਤਾਂ ਵੱਜ ਹੀ ਗਏ ਨੇ ਗੇ ਸਾਨੂੰ ਆਉਂਦੇ ਆਉਂਦੇ ਬਾਕੀ ਘੰਟਾ 1-3 ਖੜ੍ਹਾ ਹੈਗਾ ਸੂਰਜ ਜਿਹੜਾ ਉਹ ਵੀ ਲੈ ਜਾਣਾ ਘੰਟੇ ਤੱਕ ਯਾਰ ਵਾਪਸ ਜੀ ਅਸੀਂ ਆ ਗਏ ਹਾਂਗੇ ਅੱਬੂ ਜਾਨ ਜਿਹੜੇ ਨੇਗੇ ਬਾਹਰ ਹੀ ਇੱਥੇ ਫੁੱਲ ਲਾ ਕੇ ਰੱਖ ਰਹੇ ਨੇਗੇ ਫਿਰ ਮੈਂ ਚੱਕ ਕੇ ਅੰਦਰ ਰੱਖ ਲਵਾਂਗਾ ਤਾਂ ਮੋਬਾਈਲ ਜਿਹੜੇ ਜਾ ਕੇ ਮੈਂ ਚਾਰਜਿੰਗ ਤਾਂ ਪਹਿਲਾਂ ਲਾਵਾਂ ਲੱਗਾ ਕਿਉਂਕਿ ਚਾਰਜਿੰਗ ਖਤਮ ਹੋਈ ਹੋਈ ਆ ਅਤੇ ਅੱਬੂ ਜਾਨ ਦੇ ਨਾਲ ਅੰਦਰ ਸ਼ਿਫਟ ਕਰਾਉਣਾ ਬਾਕੀ ਸਾਰੇ ਪੌਦੇ ਜਿਹੜੇ ਨੇ ਇੱਥੇ ਸ਼ਿਫਟ ਕਰਤੇ ਸੀਗੇ ਅਤੇ ਆਹ ਕਾਹਵੇ ਦਾ ਹੈਗਾ ਕਿਉਂਕਿ ਅੱਬੂ ਜਾਨ ਬੜੀ ਸ਼ੌਂਕ ਨਾਲ ਕਾਹਵਾ ਪੀਂਦੇ ਨੇ ਕਹਿੰਦੇ ਨਾ ਪੱਤੇ ਜਿਹੜੇ ਨੇਗੇ ਸੁਕਾ ਕੇ ਅਤੇ ਉਹਨਾਂ ਗ੍ਰੈਂਡ ਕਰਕੇ ਵਿੱਚ ਕਾਹਵੇ ਦੇ ਪਾ ਦੇ ਉਹਨਾਂ ਤੋਂ ਬੜਾ ਮਹਿੰਗਾ ਜ਼ਬਰਦਸਤ ਕਾਹਵਾ ਬਣਦਾ ਮਾਸ਼ਾਅੱਲਾ ਵੇਖੋ ਕਿੰਨੇ ਪਿਆਰੇ ਫੁੱਲ ਲੱਗੇ ਸੁਬਹਾ ਦਾ ਵਲਾਗ ਜਦੋਂ ਬਣਾਵਾਂਗਾ ਨਾ ਉਦੋਂ ਮਜ਼ਾ ਆਵੇਗਾ ਅਤੇ ਸੁਬਹਾ ਦੇ ਵਲਾਗ ਦੇ ਵਿੱਚ ਹੀ ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕਿਧਰੇ ਕਰਾਂਗੇ ਸੁਬਹਾ ਕੀ ਪਤਾ 2 ਵਲਾਗ ਬਣ ਜਾਵਣ ਇੱਕ ਤਾਂ ਇਹਨਾਂ ਦੇ ਇੰਤਜ਼ਾਮ ਦਾ ਅਤੇ ਇੱਕ ਪਤਾ ਨਹੀਂ ਕੀ ਚੀਜ਼ ਦਾ ਅਤੇ ਅੱਜ ਹੀ ਖਾਲਾਂ ਅਤੇ ਖਾਲੂ ਵੀ ਆਏ ਹੋਣੇਗੇ ਇਹ ਆਏ ਨੇਗੇ ਜੀ ਇਹਨਾਂ ਨੇ ਮੋਬਾਈਲ ਲਿਆ ਹੈਗਾ ਚੱਲਦਾ ਕਿਸੇ ਕੋਲ ਕਿਸ਼ਤਾਂ 'ਤੇ
ਤੇ ਇਹ ਆਪਣਾ ਵਲੌਗ ਅਪਲੋਡ ਕਰਾਂ ਮਾਮੇ ਨਾਏ ਨੇਗੇ ਤੇ ਅੱਜ ਇਹਨਾਂ ਦਾ ਵਲੌਗ ਪਹਿਲਾ ਹੈਗਾ ਅਪਲੋਡ ਕਰਨਾ ਤੇ ਇਹਨਾਂ ਦਾ ਚੈਨਲ ਇੱਦਾਂ ਨੂੰ ਮੈਂ ਅੱਜ ਥੱਲੇ ਫਿਰ ਲਿੰਕ ਦੇ ਦਿੰਦਾ ਹੈਗਾ ਇਨਸ਼ਾਅੱਲਾ ਤਾਲਾ ਫਿਰ ਜੋ ਸਰਚ ਚਾਵੇਂ ਲੱਗ ਗਿਆ ਨਾ ਉਦੋਂ ਫਿਰ ਤੁਹਾਨੂੰ ਇਹਨਾਂ ਚੈਨਲ ਦਾ ਨਾਂ ਦੱਸਿਆ ਕਰਾਂਗਾ ਵੈਸੇ ਜਵੇਦ ਫੈਮਿਲੀ ਵਲੌਗ ਹੈ ਜੇ ਮਿਲਣਾ ਨਹੀਂ ਆਸਾਨੀ ਨਾਲ हाले तक वीडियो पहले अपलोड करनी ना इन सर्च करा नहीं जरूरत मेरी थले बायो दे लिंक हैगा जाके ना इन्हें चैनल सब्सक्राइब कर लिया जी बाकी अम्मी जान रिपोर्टा कितने नहीं गए रिपोर्टा खा एक मिनट में चेक लेना ते आज ही उन्होंने जो लिस्ट वगैरह दी सी उत्थे दंद दिखाई सी लेकिन मैं सबूत वास्ते दिखावन लग्या आ गया डेट चेक कर लो 16 अगस्त आ थले वाली भी 16 अगस्त ही हैगी ते ए अम्मी जान दा उन्होंने अल्ट्रासाउंड करना हैगा उन्होंने कार्ड बना के दिता अंदर एंटर होने वास्ते फीस लेनी 4,200 रुपया एक तरह का कार्ड ही हैगा उन्होंने कहा भी दिखा के अंदर एंटर हो सकते हो शौकत खान बिल्डिंग 10:15 बजे तुसी इत्थे होना अपनी फीस लेके हां 4,200 रुपया तो उन्होंने फीस लेके जानी बाकी ते जेड़ा अपना खर्चा किराया वो भी लगेगा तकरीबन 10,000 अज लग गया 10,000 उदो लग जाएगा वैसे किराया 10,000 हैगा 15,000 होया तो अपन जा सकेंगे नहीं तो नहीं हां बाकी पहले तो एक अंकल ने बेचते सीगे यूके चो मैं उन्होंने नाना जान बुलाना है अंकल ता कह रहे हैं क्योंकि कोई बंदे नहीं गए जेडे थले फिर कमेंटा च कहे कि हसन तेरा नाना किधरों आ गया तो मैं उन्होंने इज्जत ना नाना बुलाना है क्योंकि उन्हें मेरी उन्हें उम्र जी है मेरे नाने जिनी है पहले उन्होंने खर्चा चकया है उन्होंने कहा कि वही रिपोर्ट ही करा करा लिया जी मैं पैसे भेज देवगा भी रिपोर्ट करा लिया जी लेकिन कोई बात नहीं असि तो यही चाहते थे कि फ्री च हो जाए जे अगर पैसा ना हो गई तो पैसा ना करा लवेंगे फिर उन्होंने घर वास्ते भेजे से उन्होंने कहा उन्होंने कुछ ना कुछ करा लिया जी तो घर का काम मेरा नाना मेरे घर का काम नहीं रुकन दिता कहता पाया कि आहिस्ता आहिस्ता आप करते ही रहेंगे जिन्नी कोना को सके वो काम ना इज्जत नाना जान बुलाना वाकई दिलो मैं नाना जान बुलाना आ गया ये मैं आवाम नहीं दसदा क्योंकि फिर मजाक उड़ाते हो कैसा तू किसी बंदे नाना जान बुलाना है लेकिन मेरे नाना जान की उम्र दिन मैं उन्होंने नाना जान ही बुलाना तो उन्होंने मैनू आईफोन लैके दिता है उन्होंने मैंने कहा हसन तेरे विलाग के इस चीज़ की कमी हैगी तो मैं तेन लैके दे रहा है तू बेहतरी कर हर जी चीज़ की कमी होंगी ना वो मेरी वो ठीक करते ने गे वो मैंने कहें इस तरह विलाग ना मैंने उन्होंने बड़े मशवरे दिते ने गे लेकिन अम्मी जान अपनी बेटी बुलाते ने गे तो उन्होंने जो इन्होंने बेटी बुलाया मैं फिर उन्होंने नाना जान कहना शुरू कर दिता तो बाकी भी इस टाइम बड़े लंबे सफर से निकले हुए ने थोड़े मसरूफ ने गे उन्होंने वास्ते दुआ करनी खरी सलामती अपने लंबी जिंदगी करे मेरी जिंदगी मैं नहीं मेरे मां बाप नु ला असल ते तुसी कह रहे होगे के तुसी एक मेरी सिस्टर को बच्चे नहीं हैं तुसी सारे मेरे भैणा भरावा दुआ करनी कि अल्लाह पाक उनु नेक साल औलाद देवे हां जी तने कितने बच्चे होवन कंदे को संभाले भी ना जान मैं ते दिन रात उनदे वास्ते इतनी दुआ करनी तुसी भी सारे भैणा भरावा दुआ करनी बहुत परेशान है उनदे को बच्चे नहीं हैं अल्लाह पाक उनु बच्चे देवे ते बाकी मेरे नाना जान वास्ते सी खास दुआ करनी हैगी के उनां नु अल्लाह ताला ना अपने हिफ्ज़ो अमान रखे ते जल्दी जल्दी अपने घर पहुँच जावन क्योंकि बड़े लंबे सफर से निकले हुए नेगे ते बड़ा ग्रुप बड़ा निकले हुआ है सफर से अल्लाह पाक उन खैरी सलामती अपने वतन ले जावे हाँ चलो ठीक है ते हुण फिर ਵਲਾਗ ਜਿਹੜਾ ਹੈਗਾ ਸਾਡਾ ਅਸੀਂ ਇੱਥੇ ਖਤਮ ਕਰਨਾ ਹੈ ਤੁਹਾਨੂੰ ਅੱਛਾ ਲੱਗਾ ਸਾਡੇ ਚੈਨਲ ਸਬਸਕ੍ਰਾਈਬ ਕਰ ਦਿਆ ਜੇ ਵੀਡੀਓ ਨੂੰ ਲਾਈਕ ਕਰ ਦਿਆ ਜੇ ਦੋਸਤਾਂ ਨਾਲ ਸ਼ੇਅਰ ਵੀ ਕਰ ਦਿਆ ਜੇ ਅੱਲਾ ਹਾਫਿਜ਼ ਤੇ ਕੁਛ ਮੈਨੂੰ ਥੱਲੇ ਕਮੈਂਟ ਆਉਂਦੇ ਨੇਗੇ ਉਹਨਾਂ ਦੇ ਮੈਂ ਜਵਾਬ ਹੁਣ ਤਾਂ ਨਹੀਂ ਦੇਵਾਂਗਾ ਟਾਈਮ ਆਉਣ 'ਤੇ ਮੈਂ ਦੇਵਾਂਗਾ ਮੈਂ ਤੁਹਾਨੂੰ ਦੱਸ ਰਿਹਾ